ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਰਟਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਜਿਵੇਂ ਤੁਸੀਂ ਦੇਖ ਸਕਦੇ ਹੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਪੇਜ ਮੇਰੇ ਸਾਹਮਣੇ ਓਪਨ ਹੈ। ਬਹੁਤ ਸਾਰੀਆਂ ਜੋ ਹੈ ਨੋਟੀਫਿਕੇਸ਼ਨਸ ਔਰ ਬਹੁਤ ਸਾਰੇ ਜੋ ਹੈ ਕਮੈਂਟਸ ਆ ਰਹੇ ਸਨ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੀ ਪਟਵਾਰੀ ਦੀਆਂ ਪੋਸਟਾਂ ਆਊਟ ਹੋਈਆਂ ਨੇ ਉਸ 'ਤੇ ਡਿਟੇਲ ਵੀਡੀਓ ਬਣਾਈ ਜਾਵੇ, ਕਿਉਂਕਿ ਬੱਚਿਆਂ ਦੇ ਮਨਾਂ ਦੇ ਵਿੱਚ ਪਟਵਾਰੀ ਦੀ ਪੋਸਟ ਦੀ ਬਹੁਤ ਜ਼ਿਆਦਾ ਵੇਟ ਚੱਲ ਰਹੀ ਸੀ ਅਤੇ ਕਨਫਿਊਜ਼ਨ ਵੀ ਹੈ ਕਿ ਪਟਵਾਰੀ ਦੀ ਪੋਸਟ ਦੀ ਡਿਟੇਲ ਵੀਡੀਓ ਜਿਹੜੀ ਹੈਗੀ ਉਹ ਸਾਨੂੰ ਮਿਲ ਜਾਵੇ, ਜਿੱਥੇ ਪਟਵਾਰੀ ਦੀ ਪੋਸਟ ਬਾਰੇ ਡਿਟੇਲਡ ਇਨਫੋਰਮੇਸ਼ਨ ਜੋ ਹੈ ਉਹ ਪ੍ਰੋਵਾਈਡ ਕੀਤੀ ਜਾਵੇ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਵੇਗੀ, ਕਿੰਨੀਆਂ ਪੋਸਟਾਂ ਹਨ, ਕਿੰਨੀਆਂ ਕਿਹੜੇ ਬੱਚਿਆਂ ਲਈ ਜਿਹੜੇ ਹੈਗੇ ਆ ਉਹ ਕੁਆਲੀਫਿਕੇਸ਼ਨਸ ਹੈਗੇ ਜਿਹੜੇ ਬੱਚੇ ਭਰ ਸਕਦੇ ਹਨ, ਤਾਂ ਕਿਸ ਕੈਟੇਗਰੀ ਲਈ ਕਿੰਨੀਆਂ ਪੋਸਟਾਂ ਆਊਟ ਹੋਈਆਂ ਹਨ, ਤਾਂ ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਤਾਂ ਚਲੋ ਸ਼ੁਰੂ ਕਰਦੇ ਹਾਂ। ਤਾਂ ਦੇਖੋ ਸਾਡੇ ਸਾਹਮਣੇ ਇਹ ਪੇਜ ਓਪਨ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨੀਚੇ ਜਾ ਕੇ ਸਭ ਤੋਂ ਲਾਸਟ ਦੇ ਵਿੱਚ ਇੱਕ ਬਲੂ ਕੋਰਨਰ ਦੇ ਵਿੱਚ ਜੋ ਹੈ ਸ਼ੋ ਹੋ ਰਿਹਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਹਾਂ। ਇਸ ਦੇ ਵਿੱਚ ਤੇ ਆ ਰਿਹਾ ਉਹ ਲਿੰਕ ਜਿੱਥੇ ਲਿਖਿਆ ਹੋਇਆ ਹੈ ਕਲਿੱਕ ਹੇਅਰ ਟੂ ਡਾਊਨਲੋਡ ਕੁਆਲੀਫਿਕੇਸ਼ਨ, ਅਤੇ ਉਸ ਤੋਂ ਬਾਅਦ ਨੀਚੇ ਹੀ ਲਿੰਕ ਦਿੱਤੇ ਹਨ ਜਿੱਥੇ ਜਾ ਕੇ ਤੁਸੀਂ ਆਪਣੇ ਐਪਲੀਕੇਸ਼ਨ ਫੋਰਮ ਜੋ ਹੈ ਉਹ ਡਾਊਨਲੋਡ ਕਰ ਸਕਦੇ ਹੋ ਉਹਨਾਂ ਪੋਸਟਾਂ ਲਈ ਜਿਸ ਪੋਸਟ ਲਈ ਤੁਸੀਂ ਇੰਟਰਸਟਡ ਹੋ। ਤਾਂ ਇੱਥੇ ਆਪਾਂ ਕਲਿੱਕ ਕਰਕੇ ਆਪਾਂ ਪਟਵਾਰੀ ਦੀ ਕੁਆਲੀਫਿਕੇਸ਼ਨਸ ਦੀ ਗੱਲ ਕਰਦੇ ਹਾਂ ਕਿ ਕੇਵਲ ਪਟਵਾਰੀ ਜਿਹੜੀ ਹੈਗੀ ਹੈ ਪੋਸਟ ਉਹਦੇ ਲਈ ਕਿਹੜੀ ਕੁਆਲੀਫਿਕੇਸ਼ਨਸ ਨੇ ਉਹ ਚਾਹੀਦੀਆਂ ਨੇ। ਸਾਡੇ ਸਾਹਮਣੇ ਓਪਨ ਹੋ ਚੁੱਕਿਆ ਉਹ ਲੈਟਰ ਜਿਹਦੇ ਵਿੱਚ 19th ਨੰਬਰ 'ਤੇ ਪਟਵਾਰੀ ਦੀ ਪੋਸਟ ਦੀ ਕੁਆਲੀਫਿਕੇਸ਼ਨ ਦੀ ਡਿਟੇਲਡ ਇਨਫੋਰਮੇਸ਼ਨ ਸਾਡੇ ਸਾਹਮਣੇ ਹੈ। ਤਾਂ ਦੇਖਦੇ ਹਾਂ ਪਟਵਾਰੀ ਦੀ ਲਈ ਡਿਟੇਲਡ ਇਨਫੋਰਮੇਸ਼ਨ ਜਿਹੜੀ ਆ ਉਹ ਕੀ ਹੈਗੀ ਹੈ, ਕੁਆਲੀਫਿਕੇਸ਼ਨ ਕਿਹੜੀ ਚਾਹੀਦੀਆਂ ਨੇ। ਅਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਲਾਸਟ ਡੇਟ ਜਿਹੜੀ ਹੈਗੀ ਆ ਉਹ ਭਰਨ ਦੀ ਹੈਗੀ ਹੈ 27 ਅਕਤੂਬਰ 2020। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਦਿੱਤੀ ਹੋਈ ਹੈ ਲਾਸਟ ਡੇਟ, ਤਾਂ 27 ਅਕਤੂਬਰ 2020 ਦੀ ਲਾਸਟ ਡੇਟ ਹੈ। ਉਸ ਤੋਂ ਬਾਅਦ ਕੁਆਲੀਫਿਕੇਸ਼ਨ ਦੀ ਅਗਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਦਿੱਤਾ ਹੋਇਆ ਬੈਚਲਰ ਡਿਗਰੀ ਇਨ ਐਨੀ ਸਟਰੀਮ। ਤਾਂ ਤੁਹਾਡੇ ਪਾਸ ਕੋਈ ਵੀ ਬੈਚਲਰ ਡਿਗਰੀ ਯਾਨੀ ਕਿ ਜਿਨ੍ਹਾਂ ਬੱਚੇ ਨੇ ਜੋ ਹੈ ਗ੍ਰੈਜੂਏਸ਼ਨ ਕੀਤੀ ਹੋਈ ਹੈ ਉਹ ਇਸ ਲਈ ਅਪਲਾਈ ਕਰ ਸਕਦੇ ਹਨ। ਇਹਨਾਂ ਨੇ ਇੱਕ ਨਾਲ ਕੰਡੀਸ਼ਨ ਦਿੱਤੀ ਹੈ ਵਿਦ ਪੰਜਾਬੀ ਅਪ ਟੂ ਮੈਟ੍ਰਿਕ ਲੈਵਲ, ਤਾਂ 10th ਤੱਕ ਜਿਹੜੀ ਹੈਗੀ ਆ ਉਹਨਾਂ ਨੇ ਪੰਜਾਬੀ ਵੀ ਉਸ ਦੇ ਵਿੱਚ ਪੜ੍ਹੀ ਹੋਵੇ ਅਤੇ ਪਾਸ ਕੀਤੀ ਵੀ ਹੋਵੇ। ਸੈਕਿੰਡ ਇਹਨਾਂ ਨੇ ਲਿਖਿਆ 1 ਈਅਰ ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ, ਤਾਂ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ 1 ਸਾਲ ਦਾ ਡਿਪਲੋਮੇ ਦਾ ਸਰਟੀਫਿਕੇਟ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਤੀਸਰਾ ਏਜ ਲਿਮਿਟ ਬਾਰੇ ਦੱਸਿਆ ਹੈ ਜੋ ਹੈ 18 ਸਾਲ ਤੋਂ 37 ਸਾਲ, ਲੇਕਿਨ ਉਹਦੇ ਵਿੱਚ 45 ਸਾਲ ਤੱਕ ਦੀ ਇੱਕ ਰਿਲੈਕਸੇਸ਼ਨ ਦਿੱਤੀ ਗਈ ਹੈ ਇਨ ਸਰਵਿਸ ਕੈਂਡੀਡੇਟ ਨੂੰ। ਅਪਰ ਏਜ ਲਿਮਿਟ ਦੇ ਜੋ ਹੈ ਇੱਥੇ ਰਿਲੈਕਸੇਸ਼ਨ ਹੈ, ਬਾਕੀ ਬੱਚਿਆਂ ਲਈ 18 ਸਾਲ ਤੋਂ 37 ਸਾਲ ਤੱਕ ਦੀ ਏਜ ਲਿਮਿਟ ਦਿੱਤੀ ਹੋਈ ਹੈ। ਉਸ ਤੋਂ ਬਾਅਦ ਉਹਨਾਂ ਨੇ ਇੱਕ ਨੋਟ ਦਿੱਤਾ ਹੈ ਕਿ ਜਿਨ੍ਹਾਂ ਨੇ ਪਹਿਲਾਂ ਇਸ ਦੇ ਵਿੱਚ ਕੰਮ ਕਰ ਰਹੇ ਹਨ, ਲਾਈਕ ਉਹਨਾਂ ਨੇ ਰੈਵਨਿਊ ਰਿਕਾਰਡ ਦੇ ਵਿੱਚ ਕੋਈ ਮੇਨਟੇਨਿੰਗ ਦਾ ਜਾਂ ਹੈਂਡਲਿੰਗ ਦਾ ਕੋਈ ਕੰਮ ਕੀਤਾ, ਉਹਨਾਂ ਪਾਸ ਐਕਸਪੀਰੀਅੰਸ ਹੈਗਾ, ਤਾਂ ਉਹਨਾਂ ਕੈਂਡੀਡੇਟਸ ਨੂੰ ਜੋ ਹੈ ਪ੍ਰੈਫਰੈਂਸ ਮਿਲੇਗੀ। ਅੱਗੇ ਦੇਖਦੇ ਹਾਂ ਸਿਲੈਕਸ਼ਨ ਕ੍ਰਾਈਟੀਰੀਆ। ਦੇਖੋ ਸਿਲੈਕਸ਼ਨ ਕ੍ਰਾਈਟੀਰੀਆ ਜੋ ਹੈ ਉਸ ਦੇ ਵਿੱਚ ਉਹਨਾਂ ਨੇ ਦਿੱਤਾ ਹੈ ਕਿ ਤੁਹਾਡਾ ਰਿਟਨ ਸਕਿੱਲ ਜਾਂ ਪ੍ਰੈਕਟੀਕਲ ਟੈਸਟ ਜਿਹੜਾ ਹੋਏਗਾ ਉਹਦੇ 50% ਮਾਰਕਸ ਜਿਹੜੇ ਹੈ ਉਹ ਕੰਸੀਡਰ ਕੀਤੇ ਜਾਣਗੇ। ਉਸ ਤੋਂ ਬਾਅਦ ਕੁਆਲੀਫਾਈਂਗ ਐਗਜ਼ਾਮ ਯਾਨੀ ਕਿ ਤੁਹਾਡੇ ਅਕੈਡਮਿਕ ਦਾ ਤੁਹਾਡਾ ਡਾਟਾ ਹੈ, ਲਾਈਕ ਤੁਹਾਡੇ ਗ੍ਰੈਜੂਏਸ਼ਨ 'ਚ ਕਿੰਨੇ ਨੰਬਰ ਹਨ ਜਾਂ ਫਿਰ ਪੰਜਾਬੀ ਕਿੰਨੇ ਨੰਬਰਾਂ ਨਾਲ ਪਾਸ ਕੀਤੀ ਹੈ, ਤਾਂ ਉਸ ਬੇਸਿਸ 'ਤੇ ਤੁਹਾਡੇ 30% ਮਾਰਕਸ ਜਿਹੜੇ ਆ ਉਹਦੇ ਵੀ ਜੁੜਨਗੇ ਇਹਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਇਸ ਤੋਂ ਇਲਾਵਾ ਕੋਈ ਹਾਇਰ ਐਜੂਕੇਸ਼ਨ ਕੀਤੀ ਹੋਈ ਹੈ, ਉਸ ਤੋਂ ਲਾਈਕ ਤੁਹਾਨੂੰ ਕੋਈ MA ਕੀਤਾ ਹੋਇਆ ਜਾਂ ਉਸ ਤੋਂ ਅੱਗੇ ਕੋਈ ਪੜ੍ਹਾਈ ਕੀਤੀ ਹੋਈ ਹੈ, ਤਾਂ ਅਗਰ ਤੁਸੀਂ ਉਹਦਾ ਡਾਟਾ ਪ੍ਰੋਵਾਈਡ ਕਰਦੇ ਹੋ ਤਾਂ ਉਹਦੇ ਵੀ 10% ਨੰਬਰ ਹੈ ਜਿਹੜਾ ਇੱਥੇ ਕਾਊਂਟ ਕੀਤੇ ਜਾਣਗੇ। ਜੇ ਤੁਹਾਡੇ ਕੋਲ ਕੋਈ ਕਿਸੇ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ ਇਸ ਦੇ ਵਿੱਚ ਕੋਈ ਕੰਮ ਕੀਤਾ ਹੋਇਆ ਤੁਹਾਨੇ, ਤਾਂ ਉਸ ਐਕਸਪੀਰੀਅੰਸ ਦੇ ਵੀ 10% ਨੰਬਰ ਜਿਹੜੇ ਹੈਗੇ ਇੱਥੇ ਉਹ ਕੰਸੀਡਰ ਕੀਤੇ ਜਾਣਗੇ। ਤਾਂ ਟੋਟਲ ਇਸ ਤਰ੍ਹਾਂ ਤੁਹਾਡੇ 100% ਮਾਰਕਸ ਜਿਹੜੇ ਹੈਗੇ ਉਹ ਬਣਾਏ ਜਾਣਗੇ। ਇਸ ਤੋਂ ਬਾਅਦ ਉਹਨਾਂ ਨੇ ਨੋਟ ਦਿੱਤਾ ਹੈ, ਯਾਨੀ ਕਿ ਇਸ ਨੋਟ ਦੇ ਵਿੱਚ ਉਹਨਾਂ ਨੇ ਸਬਜੈਕਟਸ ਦੀ ਗੱਲ ਕੀਤੀ ਹੈ ਕਿ ਕਿਹੜੇ ਸਬਜੈਕਟ ਦੇ ਵਿੱਚ ਆਉਣਗੇ ਅਤੇ ਕਿਹੜੇ ਸਬਜੈਕਟ ਦੇ ਕਿੰਨੇ ਨੰਬਰ ਦਾ ਕੁਐਸਚਨ ਜਿਹੜੇ ਆ ਉੱਥੇ ਆਉਣਗੇ। ਤਾਂ ਉਹਨਾਂ ਬਾਰੇ ਆਪਾਂ ਦੇਖਦੇ ਹਾਂ। ਦੇਖੋ ਰਿਟਨ ਟੈਸਟ ਫॉर द ਪੋਸਟ ਆਫ ਪਟਵਾਰੀ ਇਜ਼ ਐਜ਼ ਅੰਡਰ। ਸਭ ਤੋਂ ਪਹਿਲਾਂ ਤਾਂ ਜਨਰਲ ਨੌਲੇਜ ਯਾਨੀ ਕਿ GK ਦੇ ਉਹਦੇ ਵਿੱਚ 15 ਕੁਐਸਚਨ ਆਉਣਗੇ। ਉਸ ਤੋਂ ਬਾਅਦ ਮੈਂਟਲ ਐਬਿਲਿਟੀ ਹੈਗੀ ਉਹਦੇ 20 ਕੁਐਸਚਨ ਇੱਥੇ ਆਉਣਗੇ। ਉਸ ਤੋਂ ਬਾਅਦ ਅਰਥਮੈਟਿਕ ਸਕਿੱਲ ਦੇ ਵਿੱਚ ਮੈਂਸੂਰੇਸ਼ਨ ਜਿਹੜਾ ਹੈਗਾ ਉਹਦੇ ਵਿੱਚ 15 ਕੁਐਸਚਨ, ਅਤੇ ਅਕਾਊਂਟਸ ਦੇ ਜਿਹੜੇ ਹੈਗੇ 10 ਕੁਐਸਚਨ ਆਉਣਗੇ। ਇੰਗਲਿਸ਼ ਲੈਂਗੁਏਜ ਦੇ ਇੱਥੇ 5 ਕੁਐਸਚਨ ਆਉਣਗੇ ਤੁਹਾਨੂੰ, ਅਤੇ ਪੰਜਾਬੀ ਲੈਂਗੁਏਜ ਦੇ ਵੀ 5 ਕੁਐਸਚਨ ਆਉਣਗੇ। ਨਾਲ ਹੀ ਕੰਪਿਊਟਰ ਅਤੇ ਇਨਫੋਰਮੇਸ਼ਨ ਟੈਕਨੋਲੋਜੀ ਤੁਹਾਨੂੰ 15 ਕੁਐਸਚਨ ਆਉਣਗੇ, ਅਤੇ ਨਾਲ ਹੀ ਐਗਰੀਕਲਚਰ ਦੇ ਤੁਹਾਨੂੰ ਇੱਥੇ 10 ਕੁਐਸਚਨ ਆਉਣਗੇ, ਅਤੇ ਪੰਜਾਬ ਹਿਸਟਰੀ ਐਂਡ ਕਲਚਰ ਦੇ ਤੁਹਾਨੂੰ 5 ਕੁਐਸਚਨ ਆਉਣਗੇ। ਤਾਂ ਇਸ ਤਰ੍ਹਾਂ ਤੁਹਾਨੂੰ ਟੋਟਲ 100 ਨੰਬਰਾਂ ਦਾ ਇਹ ਜੋ ਹੈ ਪੇਪਰ ਆਵੇਗਾ। ਅਤੇ ਸਬਜੈਕਟ ਜਿਹੜੇ ਤੁਹਾਨੂੰ ਪਤਾ ਲੱਗ ਹੀ ਗਏ ਨੇ, ਜਨਰਲ ਨੌਲੇਜ, ਮੈਂਟਲ ਐਬਿਲਿਟੀ, ਅਰਥਮੈਟਿਕ ਸਕਿੱਲ ਦੇ ਅੰਦਰ 2 ਪਾਰਟਸ ਹੋ ਜਾਂਦੇ ਨੇ, ਮੈਂਸੂਰੇਸ਼ਨ ਅਤੇ ਅਕਾਊਂਟਸ, ਅਤੇ ਚੌਥਾ ਸਬਜੈਕਟ ਤੁਹਾਡਾ ਇੰਗਲਿਸ਼ ਲੈਂਗੁਏਜ, ਪੰਜਵਾਂ ਪੰਜਾਬੀ ਲੈਂਗੁਏਜ, 6ਵਾਂ ਕੰਪਿਊਟਰ, 7ਵਾਂ ਐਗਰੀਕਲਚਰ, ਅਤੇ 8ਵਾਂ ਪੰਜਾਬ ਹਿਸਟਰੀ ਐਂਡ ਕਲਚਰ। ਤਾਂ ਇਹ ਸੀਗੇ ਤੁਹਾਡੇ ਸਬਜੈਕਟ ਅਤੇ ਉਹਨਾਂ ਵਿੱਚੋਂ ਆਉਣ ਵਾਲੇ ਟੋਟਲ ਨੰਬਰ ਆਫ ਕੁਐਸਚਨਸ। ਕੁਆਲੀਫਿਕੇਸ਼ਨ ਦੀ ਆਪਾਂ ਗੱਲ ਕਰ ਚੁੱਕੇ ਹਾਂ, ਸਿਲੈਕਸ਼ਨ ਕ੍ਰਾਈਟੀਰੀਆ ਦੀ ਆਪਾਂ ਗੱਲ ਕਰ ਚੁੱਕੇ ਹਾਂ, ਅਤੇ ਸਬਜੈਕਟਸ ਦੀ ਅਤੇ ਉਹਨਾਂ ਵਿੱਚੋਂ ਆਉਣ ਵਾਲੇ ਕੁਐਸਚਨ ਨੰਬਰ ਦੀ ਆਪਾਂ ਗੱਲ ਕਰ ਚੁੱਕੇ ਹਾਂ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਗੱਲ ਸਿਲੇਬਸ ਦੇ ਕਰ ਦਿੰਦੇ ਹਾਂ। ਤਾਂ ਦੇਖੋ ਅੱਗੇ ਤੁਹਾਨੂੰ ਸਿਲੇਬਸ ਦਿੱਤਾ ਹੋਇਆ ਹੈ, ਇੱਥੇ ਮੈਂਟਲ ਐਬਿਲਿਟੀ ਦਾ ਸਿਲੇਬਸ ਤੁਹਾਡੇ ਪਾਸ ਹੈਗਾ। ਆਹ ਸਾਰਾ ਜੋ ਸਿਲੇਬਸ ਹੈਗਾ ਉਹਨਾਂ ਨੇ ਦਿੱਤਾ ਹੋਇਆ ਇਹ ਮੈਂਟਲ ਐਬਿਲਿਟੀ ਦਾ। ਉਸ ਤੋਂ ਬਾਅਦ ਅਰਥਮੈਟਿਕ ਸਕਿੱਲ ਦਾ ਉਹਨਾਂ ਨੂੰ ਸਿਲੇਬਸ ਦਿੱਤਾ ਹੋਇਆ, ਆਹ ਸਾਰਾ ਸਿਲੇਬਸ ਉਸਦਾ। ਇੰਗਲਿਸ਼ ਲੈਂਗੁਏਜ ਦਾ ਤੁਹਾਨੂੰ ਸਿਲੇਬਸ ਇਹਦੇ ਪ੍ਰੋਵਾਈਡ ਕੀਤਾ ਹੋਇਆ। ਪੰਜਾਬੀ GK ਐਂਡ ਕਲਚਰ ਦਾ ਵੀ ਇੱਥੇ ਸਿਲੇਬਸ ਜੋ ਹੈ ਉਹ ਪ੍ਰੋਵਾਈਡ ਕੀਤਾ ਹੋਇਆ। ਸਿਲੇਬਸ ਨੂੰ ਤੁਸੀਂ ਨੋਟ ਕਰ ਸਕਦੇ ਹੋ, ਅਤੇ ਇਸ ਸਿਲੇਬਸ ਦੇ ਅਕੋਰਡਿੰਗ ਤੁਸੀਂ ਆਪਣੀ ਪ੍ਰੈਪਰੇਸ਼ਨ ਜੋ ਹੈ ਉਹ ਕਰ ਸਕਦੇ ਹੋ। ਇਸ ਤੋਂ ਬਾਅਦ ਉਹਨਾਂ ਨੇ ਸੈਕਿੰਡ ਨੰਬਰ 'ਤੇ ਕੁਛ ਜੋ ਹੈ ਇੰਸਟਰਕਸ਼ਨਸ ਵੀ ਦਿੱਤੀਆਂ ਹੋਈਆਂ ਹਨ, ਤਾਂ ਆਓ ਆਪਾਂ ਉਹਨਾਂ ਇੰਸਟਰਕਸ਼ਨਸ ਨੂੰ ਵੀ ਪੜ੍ਹ ਲੈਂਦੇ ਹਾਂ।
ਤਾਂ ਦੇਖੋ ਇੱਥੇ ਇੱਕ ਹੋਰ ਜੋ ਇੰਸਟਰਕਸ਼ਨ ਲਿਖੀ ਹੋਈ ਹੈ ਉਹ ਦਿੱਤੀ ਹੋਈ ਹੈ ਕਿ ਦ ਮਿਨੀਮਮ ਕੁਆਲੀਫਾਈਂਗ ਮਾਰਕਸ ਫॉर ਕੈਂਡੀਡੇਟਸ ਟੂ ਬਿਕਮ ਐਲੀਜੀਬਲ ਸ਼ੈਲ ਬੀ 40% ਆਫ ਟੋਟਲ ਮਾਰਕਸ। ਤਾਂ ਘੱਟੋ ਘੱਟ ਤੁਹਾਡੇ 40% ਨੰਬਰ ਜਿਹੜੇ ਹੈ ਉੱਥੇ ਆਉਣੇ ਚਾਹੀਦੇ ਨੇ ਇਸ ਟੈਸਟ ਨੂੰ ਪਾਸ ਕਰਨ ਲਈ ਇਨ ਦ ਰਿਟਨ ਟੈਸਟ ਇਰਰਿਸਪੈਕਟਿਵ ਆਫ ਦ ਕੈਟੇਗਰੀ, ਚਾਹੇ ਤੁਹਾਡੀ ਕੋਈ ਵੀ ਕੈਟੇਗਰੀ ਹੈ, ਕਮ ਸੇ ਕਮ 40 ਨੰਬਰ ਜਿਹੜੇ ਹੈਗੇ ਤੁਹਾਡੇ ਉਹ ਹੋਣੇ ਚਾਹੀਦੇ ਨੇਗੇ। ਐਂਡ 0.01 ਮਾਰਕ ਵਿਲ ਬੀ ਅਵਾਰਡਡ ਫॉर ਈਚ ਕਰੈਕਟ ਆਂਸਰ ਐਂਡ 1/4 ਵਿਲ ਬੀ ਡਿਡਕਟਡ ਫਰੋਮ ਐਵਰੀ ਰੋਂਗ ਆਂਸਰ। ਤਾਂ ਇੱਥੋਂ ਇਹ ਪਤਾ ਚੱਲਦਾ ਹੈ ਕਿ ਜਿੱਥੇ ਕੁਐਸਚਨ 1 ਨੰਬਰ ਦਾ ਹੋਏਗਾ ਨਾਲ ਹੀ ਨੈਗੇਟਿਵ ਮਾਰਕਿੰਗ ਵੀ ਉੱਥੇ ਜੋ ਹੈ ਤੁਹਾਡੀ ਕੀਤੀ ਜਾਵੇਗੀ। ਤਾਂ 1/4 ਦੀ ਨੈਗੇਟਿਵ ਮਾਰਕਿੰਗ ਵੀ ਇਸ ਕੁਐਸਚਨ ਦੇ ਵਿੱਚ, ਇਸ ਕੁਐਸਚਨ ਪੇਪਰ ਦੇ ਵਿੱਚ ਤੁਹਾਨੂੰ ਦਿੱਤੀ ਜਾਏਗੀ। ਨਾਲ ਹੀ ਉਹਨਾਂ ਨੇ 3rd ਪੁਆਇੰਟ ਲਿਖਿਆ ਹੋਇਆ ਹਾਫ ਮਾਰਕ ਫॉर ਈਚ ਕੰਪਲੀਟਡ ਹਾਫ ਈਅਰ ਆਫ ਟੈਕਨੀਕਲ ਐਕਸਪੀਰੀਅੰਸ ਇਨ ਰੈਲੀਵੈਂਟ ਫੀਲਡ ਵਿਲ ਬੀ ਅਵਾਰਡਡ ਓਵਰ ਐਂਡ ਅਬਵ ਦਾ ਮਿਨੀਮਮ ਰਿਕੁਆਇਰਡ ਐਕਸਪੀਰੀਅੰਸ ਇਫ ਐਨੀ। ਤਾਂ ਜਿੰਨਾ ਵੀ ਰਿਕੁਆਇਰਮੈਂਟ ਜੋ ਦਿੱਤੀ ਹੋਈ ਹੈ ਕੁਆਲੀਫਿਕੇਸ਼ਨ ਉਸ ਤੋਂ ਉੱਪਰ ਅਗਰ ਤੁਹਾਡੇ ਪਾਸ ਕੋਈ ਟੈਕਨੀਕਲ ਐਕਸਪੀਰੀਅੰਸ ਹੈਗਾ ਇਸ ਫੀਲਡ ਦੇ ਵਿੱਚ ਤਾਂ ਉਹਦਾ ਅੱਧਾ ਨੰਬਰ ਤੁਹਾਡਾ ਹਰ ਇੱਕ ਹਾਫ ਈਅਰ ਲਈ, ਅੱਧੇ ਸਾਲ ਲਈ ਅੱਧਾ ਨੰਬਰ ਜਿਹੜਾ ਤੁਹਾਡਾ ਐਕਸਪੀਰੀਅੰਸ ਦਾ ਉਹ ਵੀ ਇੱਥੇ ਕਾਊਂਟ ਕੀਤਾ ਜਾਵੇਗਾ। ਮੰਨ ਲਓ ਜੇ ਤੁਹਾਨੇ 1 ਸਾਲ ਤੁਹਾਨੇ ਇਸ ਫੀਲਡ ਦੇ ਵਿੱਚ ਕੋਈ ਟੈਕਨੀਕਲ ਐਕਸਪੀਰੀਅੰਸ ਤੁਹਾਡੇ ਕੋਲ ਹੈਗਾ ਤਾਂ 1 ਸਾਲ ਦਾ ਮਤਲਬ ਤੁਹਾਡੇ ਕੋਲ 2 ਹਾਫ ਈਅਰ ਦਾ ਤੁਹਾਨੇ ਕੰਪਲੀਟ ਕੀਤਾ ਹੋਇਆ, ਦੈਟ ਮੀਨਸ ਤੁਹਾਨੂੰ ਪੂਰਾ ਹਾਫ ਈਅਰਲੀ ਹਾਫ ਤਾਂ ਦੂਸਰੇ ਹਾਫ ਈਅਰਲੀ ਫਿਰ ਇੱਕ ਹਾਫ ਨੰਬਰ, ਤਾਂ ਤੁਹਾਨੂੰ ਟੋਟਲ 1 ਨੰਬਰ ਜਿਹੜਾ ਇੱਥੇ ਐਕਸਟਰਾ ਤੋਂ ਤੁਹਾਡਾ ਐਕਸਪੀਰੀਅੰਸ ਦਾ ਕਾਊਂਟ ਕੀਤਾ ਜਾਏਗਾ। ਜੇ ਤੁਹਾਨੇ 4 ਸਾਲ ਜੋ ਹੈ ਐਕਸਪੀਰੀਅੰਸ ਤੁਹਾਨੇ ਕੀਤਾ ਹੋਇਆ ਹੈ, ਟੈਕਨੀਕਲ ਐਕਸਪੀਰੀਅੰਸ ਤੁਹਾਡੇ ਕੋਲ 4 ਸਾਲ ਦਾ ਹੈਗਾ ਤਾਂ ਉਹਦੇ ਵਿੱਚ ਤੁਹਾਨੂੰ ਅੱਧੇ ਸਾਲ ਲਈ ਅੱਧਾ ਨੰਬਰ ਕਰਕੇ ਤਾਂ ਤੁਹਾਨੂੰ 4 ਸਾਲ ਲਈ ਜਿਹੜੇ ਹੈਗੇ ਆ ਉਹਦੇ ਵਿੱਚ ਕਿੰਨੇ ਨੰਬਰ ਮਿਲ ਜਾਣਗੇ, 4 ਨੰਬਰ ਇੱਥੇ ਕੰਸੀਡਰ ਕੀਤੇ ਜਾਣਗੇ। ਮਤਲਬ ਤੁਸੀਂ ਇਸ ਦਿਨ ਉਲਝੋ ਨਾ, ਤਾਂ ਬਸ ਇਹ ਸਮਝ ਲਓ ਕਿ ਅੱਧੇ ਸਾਲ ਲਈ ਅੱਧਾ ਨੰਬਰ ਹੈ ਤਾਂ ਪੂਰੇ 1 ਸਾਲ ਲਈ 1 ਨੰਬਰ ਮਿਲੇਗਾ। ਉਸ ਤੋਂ ਬਾਅਦ 5th ਪੁਆਇੰਟ ਇੱਥੇ ਦਿੱਤਾ ਹੋਇਆ ਪਰਸੈਂਟੇਜ ਆਫ ਮਾਰਕਸ ਇਨ ਐਲੀਜੀਬਿਲਿਟੀ ਕੁਆਲੀਫਿਕੇਸ਼ਨ ਮਲਟੀਪਲਾਈਡ ਬਾਈ 0.30 ਐਂਡ ਹਾਇਰ ਕੁਆਲੀਫਿਕੇਸ਼ਨ ਮਲਟੀਪਲਾਈਡ ਬਾਈ 0.10। ਤਾਂ ਪਰਸੈਂਟੇਜ ਆਫ ਮਾਰਕਸ ਇਨ ਐਲੀਜੀਬਿਲਿਟੀ ਕੁਆਲੀਫਿਕੇਸ਼ਨਸ ਮਤਲਬ ਅਗਰ ਤੁਹਾਨੇ ਗ੍ਰੈਜੂਏਸ਼ਨ ਮੀਨਸ ਕੀਤੀ ਹੋਈ ਹੈ, ਜੋ ਗ੍ਰੈਜੂਏਸ਼ਨ ਇਹਨਾਂ ਦੀ ਐਲੀਜੀਬਿਲਿਟੀ ਕੁਆਲੀਫਿਕੇਸ਼ਨ 'ਚ ਦਿੱਤੀ ਹੋਈ ਹੈ ਕਿ ਘੱਟੋ ਘੱਟ ਗ੍ਰੈਜੂਏਸ਼ਨ ਬੈਚਲਰ ਡਿਗਰੀ ਜੋ ਹੈ ਕੀਤੀ ਹੋਣੀ ਚਾਹੀਦੀ ਹੈ, ਤਾਂ ਉਹ ਜਿਹੜੀ ਪਰਸੈਂਟੇਜ ਤੁਹਾਡੀ ਆਈ ਹੋਏਗੀ ਮਾਰਕਸ ਦੀ ਉਹਨੂੰ 0.30 ਨਾਲ ਮਲਟੀਪਲਾਈ ਕਰ ਦਿੱਤਾ ਜਾਏਗਾ ਅਤੇ ਹਾਇਰ ਕੁਆਲੀਫਿਕੇਸ਼ਨ ਦੇ ਜਿਹੜੇ ਮਾਰਕਸ ਹੋਣਗੇ ਤੁਹਾਡੇ ਉਹਨੂੰ 0.10 ਨਾਲ ਮਲਟੀਪਲਾਈ ਕਰਕੇ ਉਹਨੇ ਨੰਬਰ ਤੁਹਾਡੇ ਕੰਸੀਡਰ ਕੀਤੇ ਜਾਣਗੇ। ਤਾਂ ਇਹ ਸੀਗਾ ਉਹ ਡਾਟਾ ਕਿ ਸਿਲੈਕਸ਼ਨ ਕ੍ਰਾਈਟੇਰੀਆ 'ਚ ਜਿਵੇਂ ਆਪਾਂ ਪੜ੍ਹਿਆ ਸੀਗਾ ਕਿ ਤੁਹਾਡੇ ਹਾਇਰ ਐਜੂਕੇਸ਼ਨ ਕੰਸੀਡਰ ਕੀਤੀ ਜਾਏਗੀ ਜਾਂ ਤੁਹਾਡਾ ਟੈਕਨੀਕਲ ਐਕਸਪੀਰੀਅੰਸ ਕੰਸੀਡਰ ਕੀਤਾ ਜਾਏਗਾ, ਤਾਂ ਕਿੰਨੇ ਕਿੰਨੇ ਨੰਬਰਾਂ ਨਾਲ ਕੀਤਾ ਜਾਏਗਾ ਉਹ ਡਾਟਾ ਇਹਨਾਂ ਨੇ ਇੱਥੇ ਦਿੱਤਾ ਸੀਗਾ। ਆਈ ਹੋਪ ਤੁਹਾਨੂੰ ਸਮਝ ਆ ਗਿਆ ਹੋਏਗਾ ਚੰਗੀ ਤਰ੍ਹਾਂ। ਉਸ ਤੋਂ ਅੱਗੇ ਇਹਨਾਂ ਨੇ ਕੁਝ ਨੋਟ ਦਿੱਤਾ ਹੋਇਆ ਜਿਹਦੇ ਵਿੱਚ ਇਹਨਾਂ ਨੇ ਦਿੱਤਾ ਹੋਇਆ ਕਿ ਏਜ ਰਿਲੈਕਸੇਸ਼ਨ 45 ਈਅਰਸ ਦੀ ਦਿੱਤੀ ਜਾਵੇਗੀ ਕੁਝ ਕੈਂਡੀਡੇਟਸ ਨੂੰ ਜਿਹੜੇ ਕਿ ਇਨ ਜੋਬ ਹੁੰਦੇ ਆ, ਕਿ ਕੁਝ ਜੋਬ ਕਰ ਰਹੇ ਹੁੰਦੇ ਆ, ਉਹ ਅਗਰ ਦੁਬਾਰਾ ਇਸ ਲਈ ਅਪਲਾਈ ਕਰਦੇ ਨੇ ਪੇਪਰ ਲਈ ਤਾਂ ਉਹਨਾਂ ਨੂੰ 45 ਈਅਰਸ ਦੀ ਜਿਹੜੀ ਹੈ ਰਿਲੈਕਸੇਸ਼ਨ ਦਿੱਤੀ ਜਾਵੇਗੀ। ਉਸ ਤੋਂ ਬਾਅਦ ਇਹਨਾਂ ਨੇ 2nd ਪੁਆਇੰਟ ਦਿੱਤਾ ਹੋਇਆ ਦਾ ਪੇ ਆਫ ਦਾ ਇਨਕਮਬੈਂਟ ਸ਼ੈਲ ਬੀ ਰੈਗੂਲੇਟਡ ਇਨ ਦ ਟਰਮਸ ਆਫ ਗਵਰਨਮੈਂਟ ਪੰਜਾਬ ਗਵਰਨਮੈਂਟ ਸਰਕੂਲਰ। ਤਾਂ ਇਸ ਸਰਕੂਲਰ ਡੇਟ ਨੂੰ ਜਿਹੜਾ ਵੀ ਇੱਥੇ ਅਨਾਊਂਸ ਕੀਤਾ ਗਿਆ ਸੀਗਾ 15/1/2015 ਦੇ ਅਕੋਰਡਿੰਗ ਤੁਹਾਡਾ ਇੱਥੇ ਪੇ ਸਕੇਲ ਜਿਹੜਾ ਉਹ ਹੋਏਗਾ। ਤਾਂ ਇਹ ਸੀਗਾ ਡਾਟਾ ਪੰਜਾਬ ਪਟਵਾਰੀ ਪੋਸਟ ਦੇ ਲਈ ਕੁਆਲੀਫਿਕੇਸ਼ਨ ਦਾ। ਅਤੇ ਆਪਾਂ ਕੁਆਲੀਫਿਕੇਸ਼ਨ ਤਾਂ ਦੇਖ ਲਈ ਕਿ ਕੁਆਲੀਫਿਕੇਸ਼ਨ ਦੇ ਕੀ ਸਿਲੈਕਸ਼ਨ ਕ੍ਰਾਈਟੇਰੀਆ ਦੇਖਿਆ, ਕਿਹੜੇ ਸਬਜੈਕਟ ਹੋਣਗੇ, ਕਿੰਨੇ ਕੁਐਸਚਨਸ ਉਹਦੇ ਵਿੱਚ ਆਉਣਗੇ ਅਤੇ ਕੀ ਤੁਹਾਡਾ ਸਿਲੇਬਸ ਹੋਵੇਗਾ, ਨੈਗੇਟਿਵ ਮਾਰਕਿੰਗ ਹੋਏਗੀ, ਕਿਸ ਤਰ੍ਹਾਂ ਤੁਹਾਡੀ ਐਕਸਪੀਰੀਅੰਸ ਅਤੇ ਤੁਹਾਡਾ ਗ੍ਰੈਜੂਏਸ਼ਨ ਦੇ ਮਾਰਕਸ ਅਤੇ ਤੁਹਾਡੇ ਪੋਸਟ ਗ੍ਰੈਜੂਏਸ਼ਨ ਜਾਂ ਉਸ ਤੋਂ ਹਾਇਰ ਐਜੂਕੇਸ਼ਨ ਤੁਹਾਨੇ ਕੀਤੀ ਹੋਈ ਹੈ ਉਹਦੇ ਮਾਰਕਸ ਕਿਸ ਤਰ੍ਹਾਂ ਕੰਸੀਡਰ ਕੀਤੇ ਜਾਣਗੇ। ਤਾਂ ਉਹ ਸਾਰਾ ਡਾਟਾ ਦੇਖਣ ਤੋਂ ਬਾਅਦ ਅਸੀਂ ਦੇਖਦੇ ਹਾਂ ਹੁਣ ਇਸ ਦੀਆਂ ਪੋਸਟ ਦੀ ਡਿਟੇਲਸ। ਹਾਂਜੀ, ਤਾਂ ਸਾਡੇ ਸਾਹਮਣੇ ਉਹ ਲੈਟਰ ਓਪਨ ਹੈ ਜੋ ਆਫੀਸ਼ੀਅਲ ਲੈਟਰ ਜੋ ਹੈ ਅਨਾਊਂਸ ਕੀਤਾ ਗਿਆ ਪੰਜਾਬ ਪਟਵਾਰੀ ਦੇ ਲਈ ਕਿ ਕਿੰਨੀਆਂ ਪੋਸਟਾਂ ਅਤੇ ਕੈਟੇਗਰੀ ਵਾਈਜ਼ ਕਿੰਨੀਆਂ ਪੋਸਟਾਂ ਜੋ ਹੈ ਆਊਟ ਹੋਈਆਂ ਹਨ। ਤਾਂ ਦੇਖਦੇ ਹਾਂ ਇਸ ਲੈਟਰ ਨੂੰ। ਤਾਂ ਦੇਖੋ ਇਸ ਦੇ ਵਿੱਚ ਜੋ ਲੈਟਰ ਹੈ ਉਹ ਹੈ ਮਾਲ ਅਤੇ ਪੁਨਰ ਵਿਕਾਸ ਵਿਭਾਗ ਦਾ, ਜਿਹਦੇ ਵਿੱਚ ਪੋਸਟਾਂ ਜੋ ਹੈ ਉਹ ਲਿਖੀਆਂ ਹੋਈਆਂ ਹਨ। ਮੈਨੂੰ ਉਪਰੋਕਤ ਵਿਸ਼ੇ ਸੰਬੰਧੀ, ਦੇਖੋ ਇੱਥੋਂ ਆਪਣਾ ਜੋ ਪੈਰਾਗ੍ਰਾਫ ਸ਼ੁਰੂ ਹੁੰਦਾ ਹੈ, ਮੈਨੂੰ ਉਪਰੋਕਤ ਵਿਸ਼ੇ ਸੰਬੰਧੀ ਆਪ ਦਾ ਧਿਆਨ ਦਿਵਾਉਂਦੇ ਹੋਏ ਲਿਖਣ ਦੀ ਹਦਾਇਤ ਹੋਈ ਹੈ ਕਿ ਮਾਲ ਵਿਭਾਗ ਵਿੱਚ ਮਾਲ ਪਟਵਾਰੀਆਂ ਦੀ 1090 ਅਸਾਮੀਆਂ, ਦੇਖੋ ਇੱਥੇ ਮੈਂਸ਼ਨ ਹੈ ਸਪੈਸ਼ਲੀ 1090 ਅਸਾਮੀਆਂ ਜਿਹੜੀਆਂ ਨੇ ਉਹ ਆਊਟ ਹੋਈਆਂ ਨੇ। 1090 ਅਸਾਮੀਆਂ ਪੇ ਸਕੇਲ 10,300 ਤੋਂ 34,800 ਪਲੱਸ 3200 ਗ੍ਰੇਡ ਪੇ ਨੂੰ ਹੇਠ ਲਿਖੇ ਕੈਟੇਗਰੀ ਵਾਈਜ਼ ਸੇਵਾ ਨਿਯਮ ਅਤੇ ਨੋਟੀਫਿਕੇਸ਼ਨ ਮਿਤੀ 28 ਅਕਤੂਬਰ 2014 ਦੇ ਤਹਿਤ ਵਿੱਚ ਇਸ਼ਤਿਹਾਰ ਦੇ ਕੇ ਅਰਜ਼ੀਆਂ ਮੰਗ ਕੇ ਭਰਤੀ ਦੀ ਪ੍ਰਕਿਰਿਆ ਮੁਕੰਮਲ ਕਰਕੇ ਸਿਲੈਕਸ਼ਨ ਸੂਚੀ ਵਿਭਾਗ ਨੂੰ ਭੇਜੀ ਜਾਵੇ। ਤਾਂ ਮਤਲਬ ਇੱਥੋਂ ਆਪਾਂ ਨੂੰ ਪਤਾ ਚੱਲਦਾ ਹੈ 1090 ਪੋਸਟਾਂ ਜਿਹੜੀਆਂ ਟੋਟਲ ਨਿਕਲੀਆਂ ਹਨ ਅਤੇ ਉਹਨਾਂ ਦਾ ਪੇ ਸਕੇਲ ਜੋ ਹੈ 10,300 ਤੋਂ ਲੈ ਕੇ 34,800 ਪਲੱਸ 3200 ਦਾ ਗ੍ਰੇਡ ਪੇ ਟੋਟਲ ਜਿਹੜਾ ਹੈ ਉਹ ਇੱਥੇ ਪ੍ਰੋਵਾਈਡ ਕੀਤਾ ਜਾਏਗਾ। ਹੁਣ ਆਪਾਂ ਦੇਖਦੇ ਹਾਂ ਕੈਟੇਗਰੀ ਵਾਈਜ਼ ਜਿਹੜੀਆਂ ਅਸਾਮੀ ਦੀ ਗਿਣਤੀ ਕਿੰਨੀ ਹੈ। ਸਭ ਤੋਂ ਪਹਿਲਾਂ ਆਪਣੇ ਪਾਸ ਜੋ ਹੈ ਜਰਨਲ ਕੈਟੇਗਰੀ ਹੈ। ਜਰਨਲ ਦੇ ਵਿੱਚ ਜੋ ਜਰਨਲ ਕੈਟੇਗਰੀ ਹੈ ਉਹਦੇ ਲਈ ਨਿਕਲੀਆਂ ਹਨ 406 ਪੋਸਟਾਂ, ਅਤੇ ਜਿਹੜੀ EWS ਜਿਹੜੀ ਜਰਨਲ ਦੇ ਵਿੱਚੋਂ ਅਲੱਗ ਕੈਟੇਗਰੀ ਕਰ ਦਿੱਤੀ ਗਈ ਸੀ ਇਕਨੋਮਿਕਲੀ ਵੀਕਰ ਸੈਕਸ਼ਨ ਦੀ, ਤਾਂ ਉਹਦੇ ਲਈ 117 ਪੋਸਟਾਂ ਜਿਹੜੀਆਂ ਉਹ ਇੱਥੇ ਆਊਟ ਹੋਈਆਂ ਹਨ। ਉਸ ਤੋਂ ਬਾਅਦ SC ਸੈਕਸ਼ਨ ਜਿਹੜਾ ਆ ਜਾਂਦਾ ਹੈ ਉਹਦੇ ਵਿੱਚ BMS ਲਈ ਜਿਹੜੀ ਹੈਗੀ ਹੈ 117 ਪੋਸਟਾਂ ਨਿਕਲੀਆਂ ਹਨ ਅਤੇ ROSC ਲਈ 91 ਪੋਸਟਾਂ ਇੱਥੇ ਟੋਟਲ ਨਿਕਲੀਆਂ ਹਨ। ਉਸ ਤੋਂ ਬਾਅਦ BC ਜਿਹੜੇ ਹੈਗੇ ਨੇ ਉਹਨਾਂ ਲਈ 114 ਪੋਸਟਾਂ ਜਿਹੜੀਆਂ ਇੱਥੇ ਨਿਕਲੀਆਂ ਹਨ। ਉਸ ਤੋਂ ਬਾਅਦ ਐਕਸ ਸਰਵਿਸਮੈਨ ਦੇ ਵਿੱਚ ਜੋ ਐਕਸ ਸਰਵਿਸਮੈਨ ਜੋ ਪਹਿਲਾਂ ਕੰਮ ਕਰ ਚੁੱਕੇ ਹਨ ਫੀਲਡ ਦੇ ਵਿੱਚ, ਤਾਂ ਉਸਦੇ ਵਿੱਚ ਜਿਹੜੇ ਜਰਨਲ ਹਨ ਉਹਨਾਂ ਲਈ 93, ਜਿਹੜੇ SC BMC ਵਾਲੇ ਹਨ ਉਹਨਾਂ ਲਈ 27, SC RO ਵਾਲੇ 26 ਅਤੇ BC ਲਈ ਜਿਹੜੀ ਟੋਟਲ 21 ਪੋਸਟਾਂ ਇੱਥੇ ਨਿਕਲੀਆਂ ਹਨ।
ਔਰਥੋਪੈਡਿਕ ਹੈਂਡੀਕੈਪਡ ਲਈ ਇੱਥੇ 29 ਪੋਸਟਾਂ ਜਿਹੜੀਆਂ ਟੋਟਲ ਕੱਢੀਆਂ ਗਈਆਂ ਹਨ। ਅਤੇ ਸਪੋਰਟਸਮੈਨ ਅਗਰ ਕੋਈ ਹੈਗਾ ਸਪੋਰਟਸ ਕੋਟੇ ਦੇ ਥਰੂ ਅਗਰ ਕੋਈ ਹੈ ਉਹਦੇ ਵਿੱਚ ਜਿਹੜਾ ਜਰਨਲ ਕੋਈ ਬੰਦਾ ਹੈ ਜਰਨਲ ਕੈਟੇਗਰੀ ਦਾ ਉਹਦੇ ਲਈ 20 ਪੋਸਟਾਂ, SC ਲਈ 10 ਪੋਸਟਾਂ, SC RO ਲਈ 6 ਪੋਸਟਾਂ ਅਤੇ BC ਲਈ ਕੋਈ ਪੋਸਟ ਨਹੀਂ ਹੈ ਇੱਥੇ। ਅਤੇ ਫਰੀडम ਫਾਈਟਰ ਜਿਹੜੇ ਹੈਗੇ ਉਹਨਾਂ ਦੇ ਕੈਟੇਗਰੀ ਦੇ ਅੰਦਰ ਜੋ ਹੈ 13 ਪੋਸਟਾਂ ਉਹਨਾਂ ਲਈ ਪ੍ਰੋਵਾਈਡ ਕੀਤੀਆਂ ਗਈਆਂ ਹਨ। ਅਤੇ ਇਹ ਸੀਗੀਆਂ ਪੋਸਟਾਂ ਦੀ ਜਿਹੜੀ ਸੀਗੀ ਕਲਾਸੀਫਿਕੇਸ਼ਨ ਕੈਟੇਗਰੀ ਵਾਈਜ਼। ਤਾਂ ਟੋਟਲ ਪੋਸਟਾਂ ਜਿਹੜੀਆਂ ਹੈਗੀਆਂ 1090 ਇੱਥੇ ਟੋਟਲ ਪੋਸਟਾਂ ਕੱਢੀਆਂ ਗਈਆਂ ਹਨ। ਤਾਂ ਤੁਸੀਂ ਆਪਣੀ ਕੈਟੇਗਰੀ ਦੇ ਅਨੁਸਾਰ ਆਪਣੀ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਸੀਗਾ ਪੋਸਟ ਵਾਈਜ਼ ਸਾਰੀ ਪਟਵਾਰੀ ਦੀਆਂ ਟੋਟਲ ਪਟਵਾਰੀ ਦੀਆਂ ਪੋਸਟਾਂ ਦਾ ਡਾਟਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਪੂਰੀ ਵੀਡੀਓ ਦੇ ਵਿੱਚ ਪਟਵਾਰੀ ਦੀ ਪੂਰੀ ਡਿਟੇਲਡ ਜਿਹੜੀ ਹੈਗੀ ਆਪਾਂ ਗੱਲ ਕਰ ਲਈ ਹੈ ਕਿ ਪਟਵਾਰੀ ਦੇ ਲਈ ਕਿੰਨੀ ਕੁਆਲੀਫਿਕੇਸ਼ਨ ਚਾਹੀਦੀ ਹੈਗੀ ਹੈ, ਕਿਸ ਤਰ੍ਹਾਂ ਸਿਲੈਕਸ਼ਨ ਕ੍ਰਾਈਟੀਰੀਆ ਹੋਊਗਾ, ਕਿਸ ਦੇ ਕਿੰਨੇ ਨੰਬਰ ਜਿਹੜੇ ਆ ਉਹ ਕੰਸੀਡਰ ਕੀਤੇ ਜਾਣਗੇ, ਕਿਹੜਾ ਪੇਪਰ ਹੋਊਗਾ ਅਤੇ ਕਿੰਨੇ ਸਬਜੈਕਟ ਨੇ ਉਹਦੇ ਵਿੱਚ ਅਤੇ ਕਿੰਨੇ ਕੁਐਸਚਨ ਆਉਣਗੇ, ਨੈਗੇਟਿਵ ਮਾਰਕਿੰਗ ਹੋਏਗੀ 1/4 ਅਤੇ ਐਕਸਪੀਰੀਅੰਸ ਦੇ ਕਿਸ ਤਰ੍ਹਾਂ ਮਾਰਕਸ ਹੋਣਗੇ। ਅਤੇ ਨਾਲ ਹੀ ਆਪਾਂ ਪੋਸਟਾਂ ਦਾ ਕੈਟੇਗਰੀ ਵਾਈਜ਼ ਕਲਾਸੀਫਿਕੇਸ਼ਨ ਵੀ ਜੋ ਹੈ ਟੋਟਲ ਦੇਖ ਚੁੱਕੇ ਹਾਂ। ਪਟਵਾਰੀ ਦੀ ਡਿਟੇਲਡ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈंने ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਹਾਲੇ ਤੱਕ ਤਾਂ ਇਸਦੇ ਜੋ ਪੇਪਰ ਬਾਰੇ ਕੁਝ ਜੋ ਡੇਟ ਹੈ ਉਹ ਨਹੀਂ ਆਈ ਹੈ, ਪਰ ਹੋਣ ਦੀ ਜੋ ਉਮੀਦ ਹੈ ਉਹ ਨਵੰਬਰ ਦੇ ਵਿੱਚ ਇਹਦਾ ਪੇਪਰ ਜੋ ਹੈ ਮਿਡ ਨਵੰਬਰ ਦੇ ਵਿੱਚ ਇਹਦਾ ਪੇਪਰ ਹੋਣ ਦੀ ਪੂਰੀ ਉਮੀਦ ਹੈ। ਤਾਂ ਤੁਸੀਂ ਜਦ ਤੱਕ ਪੇਪਰ ਦੀ ਡੇਟ ਆਉਂਦੀ ਹੈ ਤਦ ਤੱਕ ਆਪਣੀ ਤਿਆਰੀ ਕਰ ਲਓ ਅਤੇ ਪੂਰੀ ਤਿਆਰੀ ਆਪਣੀ ਰੱਖੋ ਪਟਵਾਰੀ ਦੀ ਪੋਸਟਾਂ ਲਈ। ਅਤੇ ਜਦੋਂ ਵੀ ਪੇਪਰ ਆਵੇ ਤਾਂ ਤੁਸੀਂ ਉਸਦੇ ਲਈ ਪੂਰੇ ਤਿਆਰ ਹੋਣੇ ਚਾਹੀਦੇ ਹੋ। ਅਤੇ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀ ਅਪਡੇਟਸ ਦੀ ਜਿਹੜੀ ਜਾਣਕਾਰੀ ਹੈ ਉਹ ਟਾਈਮ ਸਿਰ ਮਿਲ ਸਕੇ। ਥੈਂਕ ਯੂ।